ਭਾਖੜਾ ਡੈਮ ਤੋਂ ਪੈਦਾ ਹੋਇਆ ਹੜ੍ਹ ਦਾ ਖਤਰਾ ਫਲੱਡ ਗੇਟ ਨੂੰ 4 ਫੁੱਟ ਤੋਂ ਵਧਾ ਕੇ 7 ਫੁੱਟ ਤੱਕ ਖੋਲ੍ਹਿਆ ਗਿਆ। BBM ਨੇ ਗੋਬਿੰਦ ਸਾਗਰ ਝੀਲ 'ਚ ਲਗਾਤਾਰ ਪਾਣੀ ਵਧਣ ਕਾਰਨ ਲਿਆ ਗਿਆ ਫੈਸਲਾ। ਡੈਮ ਰਸਤੇ ਆਉਣ ਵਾਲਾ ਵਾਧੂ ਪਾਣੀ ਨੰਗਲ ਡੈਮ ਤੋਂ ਸਤਲੁਜ ਛੱਡੇ ਜਾਣ ਦੀ ਸੰਭਾਵਨਾ। ਆਨੰਦਪੁਰ ਹਾਈਡਰ ਚੈਨਲ 'ਚ 10,000 ਕਿਊਸਿਕ ਛੱਡਿਆ ਜਾ ਰਿਹਾ ਹੈ ਪਾਣੀ। ਸੋ ਜੋ ਵੀ ਤੁਹਾਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਹੈਗੀਆਂ ਸੋ ਉਸ ਦੀ ਸਾਰੇ ਤੁਸੀਂ ਪਾਲਣਾ ਕਰੋ। ਇਸ ਔਖੀ ਘੜੀ ਦੇ ਵਿੱਚ ਆਪਣੇ ਆਪ ਦਾ ਸਾਥ ਦੇਵੋ ਤੇ ਨਾਲ ਗਵਾਂਢੀਆਂ ਦਾ ਵੀ ਸਾਥ ਦੇਵੋ। ਵਾਹਿਗੁਰੂ ਜੀ।